ਅਸਲਾਮ ਵਾਲੇਕੁਮ ਸੱਜਣੋ ਅਤੇ ਸਾਥੀਓ, ਉਮੀਦ ਹੈ ਕਿ ਤੁਸੀਂ ਖੁਸ਼ਹਾਲ ਹੋਵੋਗੇ। ਯਾਰੋ, ਅੱਜ ਮੈਂ ਜਿਹੜੀ ਨਜ਼ਮ ਦੀ ਫੁੱਲ ਜੜੀ ਲੈ ਕੇ ਆਇਆ ਵਾਂ ਪੰਜਾਬੀ ਜ਼ੁਬਾਨ ਦੀ, ਉਹਦਾ ਅਨੁਵਾਨ ਹੈ ਪਾਕ ਟੀ ਹਾਊਸ। ਪਾਕ ਟੀ ਹਾਊਸ ਤੁਸੀਂ ਸਾਰੇ ਜਾਣਦੇ ਹੋਵੋਗੇ ਕਿ ਇਹ ਸ਼ਾਇਰਾਂ ਦੀ ਇੱਕ ਕਦੀਮ ਬੈਠਕ ਹੈ, ਜਿੱਥੇ ਸਾਰੇ ਸ਼ਾਇਰ ਇਕੱਠੇ ਹੁੰਦੇ ਨੇ ਅਤੇ ਇੱਕ ਦੂਜੇ ਨੂੰ ਆਪਦੀਆਂ ਨਜ਼ਮਾਂ, ਗਜ਼ਲਾਂ ਅਤੇ ਸ਼ੇਰ ਸੁਣਾਉਂਦੇ ਨੇ, ਹੱਸਦੇ ਨੇ, ਖੇਡਦੇ ਨੇ, ਚਾਵਾਂ ਪੀਂਦੇ ਨੇ ਅਤੇ ਫਿਰ ਉੱਠ ਕੇ ਆਪਣੇ ਆਪਣੇ ਘਰਾਂ ਨੂੰ ਟੁਰ ਜਾਂਦੇ ਨੇ। ਆਓ ਨਜ਼ਮ ਸੁਣੀਏ, ਪਾਕ ਟੀ ਹਾਊਸ। ਪਾਕ ਟੀ ਹਾਊਸ ਦੇ ਵਿੱਚ ਇਕੱਠੇ ਸੀ ਹੋਏ ਸ਼ਾਇਰ ਅਨਮੋਲ। ਪਾਕ ਟੀ ਹਾਊਸ ਦੇ ਵਿੱਚ ਇਕੱਠੇ ਸੀ ਹੋਏ ਸ਼ਾਇਰ ਅਨਮੋਲ, ਚਾਏ ਦੇ ਨਾਲ ਖਾਵਨ ਬਿਸਕਟ ਅਤੇ ਨਾਲ ਖਾਂਦੇ ਮੱਛਲੀ ਸੋਲ। ਚਾਏ ਦੇ ਨਾਲ ਖਾਵਨ ਬਿਸਕਟ ਅਤੇ ਨਾਲ ਖਾਂਦੇ ਮੱਛੀ ਸੋਲ, ਗਰਮੀ ਲੱਗੇ ਤੇ ਪਰਾਂ ਹੁੰਦੇ, ਸਰਦੀਆਂ ਦੀ ਸ਼ਾਮ ਬਹਿੰਦੇ ਕੋਲ। ਗਰਮੀ ਲੱਗੇ ਤੇ ਪਰਾਂ ਹੁੰਦੇ, ਸਰਦੀਆਂ ਦੀ ਸ਼ਾਮ ਬਹਿੰਦੇ ਕੋਲ। ਅੰਦਰ ਲੁਕੇ ਜਜ਼ਬਾਤ ਨੂੰ ਉਹਨਾਂ ਰੱਖ ਦਿੱਤਾ ਸੀ ਉੱਥੇ ਖੋਲ। ਅੰਦਰ ਲੁਕੇ ਜਜ਼ਬਾਤ ਨੂੰ ਉਹਨਾਂ ਰੱਖ ਦਿੱਤਾ ਸੀ ਉੱਥੇ ਖੋਲ। ਪਾਕ ਟੀ ਹਾਊਸ ਦੇ ਵਿੱਚ ਇਕੱਠੇ ਸੀ ਹੋਏ ਸ਼ਾਇਰ ਅਨਮੋਲ। ਅੰਦਰ ਲੁਕੇ ਜਜ਼ਬਾਤ ਨੂੰ ਉਹਨਾਂ ਰੱਖ ਦਿੱਤਾ ਸੀ ਉੱਥੇ ਖੋਲ। ਵਾਹ ਵਾਹ ਕਿੱਡੀ ਸੋਹਣੀ ਸ਼ਾਇਰੀ, ਵਾਹ ਵਾਹ ਕਿੱਡੀ ਸੋਹਣੀ ਸ਼ਾਇਰੀ, ਲੱਭਦਾ ਕੋਈ ਨਹੀਂ ਜਿੰਦਾ ਮੋਲ। ਇਸ਼ਕ ਮਸ਼ੂਕੀ ਤੇ ਰੋਣਾ ਧੋਣਾ, ਇਸ਼ਕ ਮਸ਼ੂਕੀ ਤੇ ਰੋਣਾ ਧੋਣਾ, ਚਿੜਦੇ ਸੀ ਕਦੀ ਕਰਦੇ ਮਖੋਲ। ਸ਼ੇਰ ਲੱਗਣ ਜਿਵੇਂ ਮੋਤੀ ਪਰੋਤੇ, ਸ਼ੇਰ ਲੱਗਣ ਜਿਵੇਂ ਮੋਤੀ ਪਰੋਤੇ, ਪੜਦੇ ਹੋਏ ਨ ਖਾਵਨ ਚੋਲ। ਪਾਕ ਟੀ ਹਾਊਸ ਦੇ ਵਿੱਚ ਇਕੱਠੇ ਹੋਏ ਸੀ ਸ਼ਾਇਰ ਅਨਮੋਲ। ਨਵਾਂ ਪਰੋਨਾ ਜਦੋਂ ਨਜ਼ਮ ਸੁਣਾਉਂਦਾ, ਨਵਾਂ ਪਰੋਨਾ ਜਦੋਂ ਨਜ਼ਮ ਸੁਣਾਉਂਦਾ, ਉਹਨੂੰ ਕਹਿੰਦੇ ਭਾਈ ਉੱਚਾ ਬੋਲ। ਅਤੇ ਨਵੀਂ ਸ਼ਾਇਰੀ ਦਾ ਉਡਾਉਂਦੇ ਠੱਠਾ, ਨਵੀਂ ਸ਼ਾਇਰੀ ਦਾ ਉਡਾਉਂਦੇ ਠੱਠਾ, ਰਦੀਫ ਕਾਫੀਆ ਨਾ ਪੂਰਾ ਤੋਲ। ਉਂਗਲੀ ਚੱਕਦੇ ਅਤੇ ਦੰਦ ਕੱਢਦੇ, ਉਂਗਲੀ ਚੱਕਦੇ ਅਤੇ ਦੰਦ ਕੱਢਦੇ, ਨਾਲੇ ਕੱਢਣ ਅੱਖਾਂ ਗੋਲ ਗੋਲ। ਪਾਕ ਟੀ ਹਾਊਸ ਦੇ ਵਿੱਚ ਇਕੱਠੇ ਸੀ ਹੋਏ ਸ਼ਾਇਰ ਅਨਮੋਲ। ਨਵਾਂ ਪਰੋਨਾ ਜਦੋਂ ਨਜ਼ਮ ਸੁਣਾਉਂਦਾ, ਉਹਨੂੰ ਕਹਿੰਦੇ ਭਾਈ ਉੱਚਾ ਬੋਲ। ਗੱਲਾਂ ਸੁਣ ਕੇ ਬੈਠਣ ਨਾ ਹੋਵੇ, ਸ਼ਾਇਰ ਵਿਚਾਰੇ ਨੂੰ ਪੈਂਦੇ ਹੋਲ। ਨਵੇਂ ਸ਼ਾਇਰ ਦਾ ਕੰਮ ਨਾ ਇੱਥੇ, ਬੁੱਢੇ ਪਾਪੀ ਉਹਨੂੰ ਦਿੰਦੇ ਰੋਲ। ਨਵੇਂ ਸ਼ਾਇਰ ਦਾ ਕੰਮ ਨਾ ਇੱਥੇ, ਬੁੱਢੇ ਪਾਪੀ ਉਹਨੂੰ ਦਿੰਦੇ ਰੋਲ। ਮੈਂ ਵੀ ਬਣਾਈ ਇਹ ਨਜ਼ਮ ਤਾਜ਼ੀ, ਮੈਂ ਵੀ ਬਣਾਈ ਇਹ ਨਜ਼ਮ ਤਾਜ਼ੀ, ਹੋ ਜਾਏ ਨਾ ਕਿੱਥੇ ਮੇਰੀ ਛਤਰੋਲ, ਹੋ ਜਾਏ ਨਾ ਕਿੱਥੇ ਮੇਰੀ ਛਤਰੋਲ। ਪਾਕ ਟੀ ਹਾਊਸ ਦੇ ਵਿੱਚ ਇਕੱਠੇ ਸੀ ਹੋਏ ਸ਼ਾਇਰ ਅਨਮੋਲ। ਓਕੇ ਜੀ ਦੋਸਤੋ, ਵੱਸਦੇ ਰਹੋ, ਅੱਲਾਹ ਤੁਹਾਡਾ ਕਾਰ ਖੁਸ਼ੀਆਂ ਨਾਲ ਭਰ ਦੇਵੇ। ਆਮੀਨ। ਅੱਲਾਹ ਹਾਫਿਜ਼।